सो ये संगत जी नजर आ रहा कि ज्ञानी अमरजीत सिंह जी जिहड़े आ अंदर आ रहे ने और उन्हां दे मगर ही नाल ही बाबा प्रदीप सिंह जी भी जिहड़े आ ना वो अंदर आए ने। सिंह साहब एक भी दस दो भी तुहाडे पैरी हाथ लाए कह रहे हैं कि पैरी हाथ लाए गए बाबा जी वालों। अज तक खालसा जी तुसीं कदे मक्के दी कोई गल सुनी की गल उत्थे कोई गल नहीं हुंदी होनी कदे किसे मंदर दी गल सुनी है कदे उत्थे गल नहीं हुंदी होनी जदके बाणी कहिंदी है उच्चा चढ़ के देखिया घर करे हाग। जदों गुरु रामदास दे घर दी जी तो आपां झोलियां अड़ के मंगणा उहदे घर दी कोई गल हुंदी है उदों असीं अखबारां दे विच उदों असीं वीडियो बना बना के असीं इउं उछालदे हां पता नहीं की हो गया तां उह सिरोपा पा दिंदे आ। ताबिया तो उठ के ना कदे पहलों किसे ने सिरोपा पाया ना कदे हुण पाया। संस्था वालों उहदा जवाब दिता जांदा है सबूतां दे तत्थां दे समेत ते उह पता लगदा कि उह सारी दी सारी गल बेबुनियाद सी बिल्कुल झूठ सी। वाहिगुरु जी का खालसा वाहिगुरु जी की फतेह। संगत जी अज कल सोशल मीडिया का दौर आ ते इस दौर दे विच जिहड़ा झूठ आ उह अग वांगू फैल जांदा आ। श्रोमणी गुरुद्वारा प्रबंधक कमेटी के प्रबंध उत्ते भी कई बार इल्जाम लगा दिए जाते हैं जिहदा जवाब संस्था वालों सबूतों के समेत दिता जाता है तो बाद पता लगता है कि संस्था वालों कोई भी मर्यादा दे विच किते भी कोई उलंघना नहीं की गई। इस तरह की कल की सोशल मीडिया के उत्ते एक पोस्ट वायरल हो रही है जिहदे विच यह दस्या जा रहा है कि बाबा प्रदीप सिंह जी जदों सचखंड श्री हरिमंदर साहब विखे आए तो सिंह साहब ज्ञानी अमरजीत सिंह जी जो गुरु साहब जी की ताग ब्याह ते बैठे सन वो उठ के उन्होंने सन्मान लिए गए तो एक VIP ट्रीटमेंट दिता गया तो ये जो बाद जिथे रागी सिंह कीर्तन कर रहे होंगे ने उतों संगत को उठा दिता गया उन्होंने वास्ते तो उन्होंने जोड़ा है उत्तर बिठा दिता गया। इस तो इलावा होर भी तुसी सारा सोशल मीडिया के उत्ते देखिया भी किस तरह यह जी पूरी पोस्ट वायरल हो रही है। सो अज असी पहुंचे हाँ श्रोमणी गुरुद्वारा प्रबंधक कमेटी विखे श्री दरबार साहब विखे जोड़ा अपना जिथे साढ़े सारे कैमरिया के जोड़ा एक्सैस सूँ मिलता है देखने मिलता है कि जिहड़ी पोस्ट आपां चैक कर सकते कि सही सीगी कि गलत सीगी ते साडे नाल जुड़े ने श्री दरबार साहब के मैनेजर साहब। सो इन्हां को आपां सारा सच जानने की कोशिश करते हैं कि सच सी। मैनेजर साहब वाहिगुरु जी का खालसा वाहिगुरु जी का खालसा वाहिगुरु जी की फतेह जी। सो मैनेजर साहब जिहड़ी पोस्ट वायरल हो रही है तुसीं सारा सुनिया है सो इहदे पिछे आपां अज सच सबूतां समेत सच जानने की कोशिश करते हैं भी इह जदों स्टार्टिंग दे उपरों जरूर दसना करो संगत नूं भी इह की मसला की है सारा। पिछले दिन अंतरंग कमेटी श्रोमणी गुरद्वारा प्रबंधक कमेटी विच फैसला होया भी जिहड़ा पहला गुरद्वारा साहिबाना दे विच परफ्यूम वरत्या जांदा सीगा उहनू उहदे ते पूर्ण तौर ते पाबंदी ला के एक प्योर शुद्ध आतर की वरतों की जाए। इस सेवा दे संबंध विच ही बाबा प्रदीप सिंह जी उन्होंने साडे नाल संपर्क किया सीगा भी जिहड़ी इह शुद्ध आतर आ जो कुदरत तो बनया व्या शुद्ध आतरा उहदी सेवा मैनू दित्ती जाए उहदे संबंध विच ही उह सचखंड श्री दरबार साहब विखे आए सन। इह आपां इहनां नूं पहलां तो ही जाणदे बाबा प्रदीप सिंह जी बोरे वाले जिहड़े कि सचखंड श्री हरिमंदर साहब पिछले काफ़ी लंबे समय तो वख वख तौर पर सेवा निभा चुके ने जिमें जिहड़ी सरोवर के विच बने हुए ने जंगले ने स्टीली जंगले काफ़ी कॉस्टली ने बाबा जी ने सेवा लई सी। उस तो बाद एक सरोवर के बाहरले पासे जिथे असी पानी जिहड़ा जिहड़ा वेस्टेज होके निकलता वो जिहड़ी नाली बनी भी आ उहदे ते स्टीली जाली लगी हुई बड़ी तकड़ी मजबूत वह भी बाबा जी ने अपनी अपने तौर पर सेवा की। हुण जिहड़ी मेन तौर पर आ बाबा जी ने सचखंड श्री हरिमंदर साहब के सामने दर्शन ड्यूटी के बाहर एक स्टीली जंगलियां दी सेवा की आ जो दास भी नाल सीगा ये मेरे हुंदे सेवा की गई आ। ते उस तो बाद जिहड़ा देखिया पिछले समय बरसाती टाइम दे विच जद बारिश हुंदी आ तां सरोवर दे परिक्रमा दे विच बारिश दा जिहड़ा पानी आ लगभग फुट फुट खड़ जांदा सीगा इहनां दे संगतां दे लई भी किवें ना किवें इहनूं बाहर कढ़िया जावे तां इक स्टीली हौदियां तैयार कीतियां गईयां ने दर्शनी ड्यूटी दे साइड ते उहनां नूं अंडरग्राउंड स्टीली पाइप पा के बाहर कढ़िया गया। ਇਹ ਸੇਵਾ ਵੀ ਬਾਬਾ ਪ੍ਰਦੀਪ ਸਿੰਘ ਨੇ ਕੀਤੀ ਆ। ਸੋ ਮੈਨੇਜਰ ਸਾਹਿਬ ਜਿਵੇਂ ਆ ਸਾਡੇ ਕੋਲ ਸਾਰੀ ਫੋਟੋ ਆ ਉਸ ਦਿਨ ਦੀ। ਦੇਖੋ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਅੰਦਰਲਾ ਪ੍ਰਬੰਧ ਆ ਜੀ ਉਹ ਜਿਹੜਾ ਸਾਰੇ ਦੇਖ ਰੇਖ ਸਾਰਾ ਪ੍ਰਬੰਧ ਆ
ਉਹ ਹੈਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜੀ। ਪਰ ਦਾਸ ਵੀ ਉਸ ਸਮੇਂ, ਕਿਉਂਕਿ ਉਸ ਦਿਨ ਜਿਹੜੀ ਕੁਦਰਤੀ ਅਤਰ ਦੀ ਸੇਵਾ ਆ ਉਹ ਸ਼ੁਰੂ ਕਰਨੀ ਸੀਗੀ, ਮੈਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਿਆ ਸੀਗਾ। ਉਸ ਸਮੇਂ ਜਦੋਂ ਬਾਬਾ ਜੀ ਗਏ ਨੇ ਅਤੇ ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਹੈਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹ ਨਾਲੋਂ ਨਾਲ ਗਏ ਨੇ ਜੀ, ਨਾਲੋਂ ਨਾਲ ਗਏ ਨੇ। ਉਹ ਮਹਾਰਾਜ ਦੇ ਤਾਬੇ ਨਹੀਂ ਸੀ ਬੈਠੇ, ਐਡੀਸ਼ਨਲ ਹੈਡ ਗ੍ਰੰਥੀ ਗਿਆਨੀ ਅਮਰਜੀਤ ਸਿੰਘ ਜੀ, ਤਾਬੇ ਸਿੰਘ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ ਬੈਠੇ ਸਨ ਉਸ ਸਮੇਂ, ਜਦੋਂ ਭਾਈ ਜਦੋਂ ਬਾਬਾ ਪ੍ਰਦੀਪ ਸਿੰਘ ਬੋਰੇ ਵਾਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਦੇ ਨੇ। ਸੋ ਜਿਹੜਾ ਇਹ ਕਹਿਣਾ ਵੀ ਉਹਨਾਂ ਦੇ ਸਨਮਾਨ 'ਚ ਖੜ੍ਹੇ ਹੋਣਾ, ਇਹ ਸਾਰੀਆਂ ਝੂਠੀਆਂ ਗੱਲਾਂ ਨੇ, ਪ੍ਰਬੰਧ ਨੂੰ ਬਦਨਾਮ ਕਰਨ ਵਾਲੀਆਂ ਗੱਲਾਂ ਨੇ ਜੀ। ਇਹ ਕਿਸੇ ਦੀ ਸਾਜ਼ਿਸ਼ ਵੀ ਹੋ ਸਕਦੀ ਆ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਸੋ ਸੰਗਤ ਜੀ, ਹੁਣ ਅਸੀਂ ਇਹ ਕੈਮਰਿਆਂ ਦੇ ਵਿੱਚ ਦੇਖਦੇ ਹਾਂ ਕਿ ਜਿਵੇਂ ਮੈਨੇਜਰ ਸਾਹਿਬ ਨੇ ਇਹ ਦੱਸਿਆ ਸਾਨੂੰ ਕਿ ਗਿਆਨੀ ਅਮਰਜੀਤ ਸਿੰਘ ਜੀ ਵੀ ਜਿਹੜੇ ਉਸੇ ਵੇਲੇ ਹੀ ਉਹਨਾਂ ਦੀ ਐਂਟਰੀ ਹੋਈ ਸੀਗੀ, ਨਾ ਕਿ ਉਹ ਤਾਬਿਆਂ ਤੋਂ ਉੱਠ ਕੇ ਜਿਹੜਾ ਆ ਸਪੈਸ਼ਲ ਸਨਮਾਨ ਦੇਣ ਲਈ ਗਏ ਸੀਗੇ। ਸੋ ਭਾਈ ਸਾਹਿਬ ਜੀ, ਪਲੇ ਕਰਿਓ ਜਿੱਥੋਂ ਗਿਆਨੀ ਅਮਰਜੀਤ ਸਿੰਘ ਜੀ ਦੀ ਐਂਟਰੀ ਹੋਈ। ਸੋ ਇਹ ਸੰਗਤ ਜੀ ਨਜ਼ਰ ਆ ਰਿਹਾ ਕਿ ਗਿਆਨੀ ਅਮਰਜੀਤ ਸਿੰਘ ਜੀ ਜਿਹੜੇ ਆ ਅੰਦਰ ਆ ਰਹੇ ਨੇ, ਔਰ ਉਹਨਾਂ ਦੇ ਮਗਰ ਹੀ ਨਾਲ ਹੀ ਬਾਬਾ ਪ੍ਰਦੀਪ ਸਿੰਘ ਜੀ ਵੀ ਜਿਹੜੇ ਆ ਨਾ ਉਹ ਅੰਦਰ ਆਏ ਨੇ। ਭਾਈ ਸਾਹਿਬ ਜੀ, ਇਸ ਵੇਲੇ ਗੁਰੂ ਸਾਹਿਬ ਜੀ ਦੇ ਤਾਬਿਆਂ ਦੇ ਕੌਣ ਬੈਠਾ ਸੀਗਾ ਉਹ ਵੀ ਦਿਖਾਇਓ। ਸੋ ਜਿਵੇਂ ਤੁਸੀਂ ਦੇਖ ਦਰਸ਼ਨ ਕਰ ਰਹੇ ਹੋ ਕਿ ਭਾਈ ਸਾਹਿਬ ਸਿੰਘ ਸਾਹਿਬ ਜੀ ਗੁਰਮਿੰਦਰ ਸਿੰਘ ਜੀ ਗਿਆਨੀ ਗੁਰਮਿੰਦਰ ਸਿੰਘ ਜੀ ਤਾਬਿਆਂ ਦੇ ਬੈਠੇ ਨੇ, ਔਰ ਭਾਈ ਅਮਰਜੀਤ ਸਿੰਘ ਜੀ ਜਿਹੜੇ ਨੇ ਉਹ ਬਾਹਰੋਂ ਆਏ ਨੇ, ਨਾ ਕਿ ਉਹ ਭਾਈ ਅਮਰਜੀਤ ਸਿੰਘ ਜੀ ਉੱਠ ਕੇ ਗਏ ਨੇ ਤਾਬਿਆਂ ਤੋਂ ਸਨਮਾਨ ਕਰਨ ਲਈ। ਕਿ ਜੋ ਵੀ ਪੋਸਟ ਵਿੱਚ ਵਾਇਰਲ ਹੋਇਆ ਸੋਸ਼ਲ ਮੀਡੀਆ 'ਤੇ ਉਹ ਸਾਰਾ ਫੇਕ ਸੀਗਾ, ਸਾਰਾ ਝੂਠ ਸੀਗਾ, ਇਹਦੇ ਵਿੱਚ ਕੋਈ ਵੀ ਅਜਿਹੀ ਗੱਲ ਨਹੀਂ ਹੈ ਲੱਗ ਰਹੀ ਕਿ ਜਿਹੜੇ ਗਿਆਨੀ ਅਮਰਜੀਤ ਸਿੰਘ ਜੀ ਸਪੈਸ਼ਲ ਉੱਠ ਕੇ ਗਏ ਹੋਣ ਸਨਮਾਨ ਦੇਣ ਲਈ ਔਰ ਕੋਈ ਮਰਿਆਦਾ ਦੀ ਉਲੰਘਣਾ ਹੋਈ ਹੋਵੇ। ਇਸ ਤੋਂ ਬਾਅਦ 'ਚ ਅਸੀਂ ਗਿਆਨੀ ਅਮਰਜੀਤ ਸਿੰਘ ਜੀ ਕੋਲ ਵੀ ਇਹ ਸਾਰਾ ਪੁੱਛਾਂਗੇ ਕਿ ਕੀ ਜਿਵੇਂ ਕਿ ਪੋਸਟ ਦੇ ਵਿੱਚ ਵਾਇਰਲ ਹੋ ਰਿਹਾ ਕਿ ਪੈਰੀ ਹੱਥ ਲਾਏ, ਕੀ ਉਹ ਗੱਲ ਵੀ ਸੱਚ ਹੈ ਜਾਂ ਝੂਠ ਹੈ? ਅਤੇ ਜਿਹੜੇ ਰਾਗੀ ਸਿੰਘਾਂ ਦੇ ਪਿੱਛੇ ਜਦੋਂ ਸੰਗਤ ਬੈਠੀ ਹੁੰਦੀ ਔਰ ਉਹ ਸੰਗਤ ਨੂੰ ਉਠਾ ਦਿੱਤਾ ਗਿਆ ਬਾਬਾ ਪ੍ਰਦੀਪ ਸਿੰਘ ਜੀ ਨੂੰ ਬਿਠਾਉਣ ਲਈ, ਕੀ ਇਹਦੇ ਵਿੱਚ ਵੀ ਕਿੰਨੀ ਸੱਚਾਈ ਆ? ਆਓ ਅਸੀਂ ਇਹ ਸਾਰੀ ਸੱਚਾਈ ਜਿਹੜੀ ਆ ਗਿਆਨੀ ਅਮਰਜੀਤ ਸਿੰਘ ਜੀ ਪਾਸੋਂ ਸੁਣਦੇ ਹਾਂ। ਸੋ ਸੰਗਤ ਜੀ, ਹੁਣ ਅਸੀਂ ਪਹੁੰਚੇ ਹਾਂ ਸਿੰਘ ਸਾਹਿਬ ਗਿਆਨੀ ਅਮਰਜੀਤ ਸਿੰਘ ਜੀ ਪਾਸ। ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ, ਅਸੀਂ ਹੁਣੇ ਸੰਗਤ ਨੂੰ ਇਹ ਕੈਮਰਿਆਂ ਰਾਹੀਂ ਵੀ ਦਿਖਾ ਕੇ ਦਿਖਾਇਆ ਆ ਕਿ ਜਦੋਂ ਬਾਬਾ ਪ੍ਰਦੀਪ ਸਿੰਘ ਜੀ ਬੋਰਵਾਲ ਵਾਲੇ ਨੇ ਐਂਟਰੀ ਕੀਤੀ ਹੈ ਉਸ ਸਮੇਂ ਹੀ ਆਪ ਜੀ ਦੀ ਐਂਟਰੀ ਹੋਈ, ਆਪ ਜੀ ਨੇ ਕੋਈ ਤਾਬਿਆਂ ਤੋਂ ਉੱਠ ਕੇ ਵਿਸ਼ੇਸ਼ ਸਨਮਾਨ ਨਹੀਂ ਦਿੱਤਾ। ਸੋ ਇਹਦੇ ਬਾਰੇ ਆਪ ਜੀ ਵੀ ਇੱਕ ਵਾਰ ਸੰਗਤ ਨਾਲ ਜ਼ਰੂਰ ਗੱਲ ਕਰੋ ਜੀ। ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਪ ਜੀ ਨੇ ਸਵਾਲ ਪੁੱਛਿਆ, ਬਹੁਤ ਵਧੀਆ ਸਵਾਲ ਪੁੱਛਿਆ, ਸੰਗਤਾਂ ਦੇ ਵਿੱਚ ਇਹ ਸਵਾਲ ਦਾ ਜਵਾਬ ਦੀ ਉਡੀਕ ਸੀ। ਮੈਂ ਬੇਨਤੀ ਕਰਾਂ ਸੰਗਤ ਜੀ, ਜਦੋਂ ਇਹ ਸੋਸ਼ਲ ਮੀਡੀਆ 'ਤੇ ਆ ਰਿਹਾ ਹੈ ਕਿ ਦਾਸ ਤਾਬੇ ਤੋਂ ਉੱਠ ਕੇ ਬਾਬਾ ਪ੍ਰਦੀਪ ਸਿੰਘ ਜੀ ਨੂੰ ਜਾ ਕੇ ਸਰੋਪਾ ਦਿੱਤਾ, ਇਹ ਬਿਲਕੁਲ ਨਿਰਮੂਲ ਅਤੇ ਝੂਠ ਗੱਲ ਆ, ਤੱਥਾਂ ਤੋਂ ਹੀਣੀ ਗੱਲ ਆ। ਆਪ ਜੀ ਨੇ ਵੇਖ ਹੀ ਲਿਆ CCTV ਕੈਮਰੇ ਦੇ ਰਾਹੀਂ ਕਿ ਕਿਸ ਤਰ੍ਹਾਂ ਦਾਸ ਆਪਣੀ ਸੇਵਾ ਦੇ ਵਿੱਚ ਹਾਜ਼ਰ ਹੋਇਆ ਜਾ ਕੇ। ਜਦੋਂ ਦਾਸ ਆਪਣੇ ਗ੍ਰਹਿ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਣੇ ਸਮੇਂ 'ਤੇ ਡਿਊਟੀ ਦੇ ਸਮੇਂ 'ਤੇ ਸੇਵਾ ਦੇ ਵਿੱਚ ਗਿਆ, ਜੰਗਲੇ ਤੋਂ ਅੰਦਰ ਪ੍ਰਵੇਸ਼ ਹੋ ਕੇ ਮੱਥਾ ਟੇਕਿਆ, ਉਸ ਵੇਲੇ ਜੰਗਲੇ ਦੇ ਬਾਹਰ ਬਾਬਾ ਪ੍ਰਦੀਪ ਸਿੰਘ ਜੀ ਖਲੋਤੇ ਸੀ। ਬਾਬਾ ਪ੍ਰਦੀਪ ਸਿੰਘ ਜੀ ਨਹਿਰ ਵਾਲੀ ਗਊਸ਼ਾਲਾ ਬੱਧਨੀ ਕਲਾਂ ਵਾਲੇ ਮਹਾਂਪੁਰਖ ਮਹਾਤਮਾ, ਜਿਨ੍ਹਾਂ ਦੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪ੍ਰਤੀ ਬੇਅੰਤ ਸੇਵਾਵਾਂ ਨੇ, ਪਿਛਲੇ ਦਿਨਾਂ ਦੌਰਾਨ ਉਹਨਾਂ ਨੇ ਕਈ ਸੇਵਾਵਾਂ ਕੀਤੀਆਂ, ਉਹ ਉਸ ਵੇਲੇ ਮੱਥਾ ਟੇਕ ਕੇ ਉੱਥੇ ਖਲੋਤੇ ਸਨ। ਅਰਦਾਸ ਹੀ ਭਾਈ ਪ੍ਰਗਟ ਸਿੰਘ ਜੀ ਕੋਲ ਖਲੋਤੇ ਸੀ, ਸਿਰਪਾਓ ਦੇ ਰਹੇ ਸਨ ਅਤੇ ਦਾਸ ਨੇ ਸਿਰਪਾਓ ਭੇਟ ਕੀਤਾ। ਦਾਸ ਸਿਰਪਾਓ ਭੇਟ ਕਰਕੇ ਉਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਜੋ ਮਰਜ਼ਾਦਾ ਹੈ ਕਿ ਜਦੋਂ ਸਮਾਂ ਹੋਵੇ ਡਿਊਟੀ ਬਦਲਣ ਦਾ, ਉਦੋਂ ਇੱਕ ਸਿੰਘ ਸਾਹਿਬ ਜਦੋਂ ਆਉਂਦੇ ਆ ਮੱਥਾ ਟੇਕ ਕੇ ਬੈਠ ਜਾਂਦੇ ਆ, ਦੂਸਰੇ ਤਾਬਿਆਂ ਤੋਂ ਉੱਠ ਕੇ ਮੱਥਾ ਟੇਕ ਕੇ ਬੈਠ ਜਾਂਦੇ ਆ। ਇਹ ਵੀ ਪੂਰਨ ਤੌਰ 'ਤੇ ਸਮਝਣ ਦੀ ਲੋੜ ਆ, ਜਦੋਂ ਕੋਈ ਸਿੰਘ ਸਾਹਿਬ ਆਉਂਦਾ ਗਾ ਉਦੋਂ ਤਾਬਿਆਂ ਵਾਲੇ ਸਿੰਘ ਸਾਹਿਬ, ਉਹ ਸਿੰਘ ਸਾਹਿਬ ਜਦੋਂ ਆ ਕੇ ਮੱਥਾ ਟੇਕਦੇ ਆ, ਤਾਬਿਆਂ ਵਾਲੇ ਸਿੰਘ ਸਾਹਿਬ ਖਲੋ ਜਾਂਦੇ ਆ। ਇਹ ਪੁਰਾਤਨ ਮਰਜ਼ਾਦਾ ਚੱਲੀ ਆ ਰਹੀ ਆ, ਕਿਉਂਕਿ ਇੱਕ ਵਾਰੀ ਪਹਿਲਾਂ ਵੀ ਇਹ ਗੱਲ ਉੱਠੀ ਸੀ ਜਦੋਂ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਲੁਧਿਆਣੇ ਵਾਲੇ ਸਨ, ਉਹ ਅਡੀਸ਼ਨਲ ਹੈੱਡ ਗ੍ਰੰਥੀ ਸਨ, ਉਦੋਂ ਵੀ ਕੋਈ ਸ਼ਖਸੀਅਤ ਆਈ ਸੀ, ਕਿਸੇ ਨੇ ਕਹਿ ਦਿੱਤਾ ਕਿ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਲੁਧਿਆਣੇ ਵਾਲੇ ਤਾਬਿਆਂ ਤੋਂ ਉੱਠ ਕੇ ਗਏ ਆ ਅਤੇ ਉਹਨਾਂ ਨੂੰ ਸਰੋਪਾ ਦਿੱਤਾ। ਜਦਕਿ ਉਹ ਆਪਣੀ ਡਿਊਟੀ ਪੂਰੀ ਹੋਈ ਤੋਂ ਤਾਬਿਆਂ ਤੋਂ ਉੱਠੇ ਸਨ, ਉਹ ਕੈਮਰੇ ਵਾਲਿਆਂ ਨੇ ਉਹਨਾਂ 'ਤੇ ਪਹਿਲਾਂ ਫੋਕਸ ਕੀਤਾ, ਫਿਰ ਉਹ ਸ਼ਖਸੀਅਤ 'ਤੇ ਫੋਕਸ ਕਰ ਦਿੱਤਾ। ਸੰਗਤਾਂ ਦੇ ਮਨ ਦੇ ਵਿੱਚ ਭੁਲੇਖਾ ਪਿਆ ਕਿ ਪਤਾ ਨਹੀਂ ਸਿੰਘ ਸਾਹਿਬ ਉਹਨਾਂ ਦੇ ਸਤਿਕਾਰ ਵਿੱਚ ਉੱਠੇ ਆ, ਇਹ ਲੋਕਾਂ ਨੂੰ ਬੜਾ ਭੁਲੇਖਾ ਸੀ, ਬਾਅਦ ਵਿੱਚ ਕਲੀਅਰ ਹੋਇਆ। ਮੈਂ ਬੇਨਤੀ ਕਰ ਦੇਵਾਂ, ਜਦੋਂ ਕੋਈ ਸਿੰਘ ਸਾਹਿਬ ਆਪਣੀ ਸੇਵਾ 'ਤੇ ਜਾਂਦਾ ਹੈ, ਉਸ ਵੇਲੇ ਸਤਿਗੁਰੂ ਜੀ ਨੂੰ ਜਦੋਂ ਮੱਥਾ ਟੇਕਦਾ,
ਤਾਂ ਤਾਬਿਆਂ ਵਾਲੇ ਸਿੰਘ ਸਾਹਿਬ ਉੱਠ ਕੇ ਖਲੋ ਜਾਂਦੇ ਆ ਅਤੇ ਜਿਹੜੇ ਸਿੰਘ ਸਾਹਿਬ ਤਾਬਿਆ ਜਾਂਦੇ ਆ ਉਹ ਚੌਰ ਸਾਹਿਬ ਫੜਦੇ ਆ ਅਤੇ ਸਿੰਘ ਸਾਹਿਬ ਜਿਨ੍ਹਾਂ ਦੀ ਸੇਵਾ ਪੂਰੀ ਹੁੰਦੀ ਆ ਉਹ ਵਾਪਸ ਜਾ ਕੇ ਜਦੋਂ ਮੱਥਾ ਟੇਕਦੇ ਆ ਤਾਂ ਤਾਬਿਆਂ ਵਾਲੇ ਬੈਠਦੇ ਆ ਨਹੀਂ ਉਹਨਾਂ ਚਿਰ ਤਾਬਿਆਂ ਵਾਲੇ ਸਿੰਘ ਸਾਹਿਬ ਖੜ੍ਹੇ ਰਹਿੰਦੇ ਆ ਇਹ ਸੱਚਖੰਡ ਦੀ ਪੁਰਾਤਨ ਚੱਲੀ ਆ ਰਹੀ ਮਰਜ਼ਾਦਾ ਜੀ ਦਾਸ ਜਦੋਂ ਆਇਆ ਦਾਸ ਨੇ ਮੱਥਾ ਟੇਕਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤਾਂ ਤਾਬਿਆ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ ਸੇਵਾ ਵਿੱਚ ਸਜੇ ਹੋਏ ਸਨ ਅਤੇ ਦਾਸ ਨੇ ਬਾਬਾ ਜੀ ਨੂੰ ਕਿਉਂਕਿ ਮਰਜ਼ਾਦਾ ਹੈ ਜੇ ਸਿੰਘ ਸਾਹਿਬ ਤਾਬਿਆ ਬੈਠੇ ਆ ਕੋਈ ਹੋਰ ਸਿੰਘ ਸਾਹਿਬ ਨਹੀਂ ਹੈ ਤਾਂ ਜਿਹੜੇ ਅਰਦਾਸ ਸੀ ਉਸ ਵੇਲੇ ਭਾਵੇਂ ਮੁੱਖ ਅਰਦਾਸ ਸੀ ਭਾਵੇਂ ਅਰਦਾਸ ਸੀ ਕੋਈ ਸੇਵਾ 'ਚ ਬੈਠੇ ਜਿਨ੍ਹਾਂ ਦੀ ਡਿਊਟੀ ਹੈ ਉਹ ਆਈਆਂ ਹੋਈਆਂ ਪਤਵੰਤੀਆਂ ਸ਼ਖਸੀਅਤਾਂ ਨੂੰ ਸਮੇਂ ਕਿਉਂਕਿ ਜਿਹੜੀਆਂ ਰਾਜਨੀਤਿਕ ਸ਼ਖਸੀਅਤਾਂ ਨੇ ਉਹਨਾਂ ਨੂੰ ਇਨਫੋਰਮੇਸ਼ਨ ਆਫਿਸ ਦੇ ਵਿੱਚ ਸਿਰ ਪਾਓ ਅਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਾ ਮਾਡਲ ਭੇਟ ਕੀਤਾ ਜਾਂਦਾ ਹੈ ਅਤੇ ਜਿਹੜੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪ੍ਰਤੀ ਕੋਈ ਸੇਵਾਵਾਂ ਕੀਤੀਆਂ ਨੇ ਭਾਵੇਂ ਕੋਈ ਸੰਪਰਦਾਵਾਂ ਦੇ ਮੁਖੀ ਮਹਾਂਪੁਰਖ ਨੇ ਭਾਵੇਂ ਉਹ ਕਾਰ ਸੇਵਾ ਵਾਲੇ ਨੇ ਭਾਵੇਂ ਨਿਹੰਗ ਸਿੰਘ ਜਥੇਬੰਦੀਆਂ ਵਾਲੇ ਮਹਾਂਪੁਰਖ ਨੇ ਭਾਵੇਂ ਦਮਦਮੀ ਟਕਸਾਲ ਵਾਲੇ ਮੁਖੀ ਮਹਾਂਪੁਰਖ ਨੇ ਕੋਈ ਵੀ ਮਹਾਂਪੁਰਖ ਸ਼ਖਸੀਅਤਾਂ ਆਉਂਦੀਆਂ ਨੇ ਉਹਨਾਂ ਨੂੰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਸਿਰੇ ਪਾਓ ਅਤੇ ਸਤਿਗੁਰੂ ਦੀ ਹਜ਼ੂਰੀ ਦਾ ਸੁਹਾਇਆ ਹੋਇਆ ਸਿਹਰਾ ਉਹਨਾਂ ਦੇ ਗਲ ਵਿੱਚ ਸਿਰੇ ਪਾਓ ਦੇ ਨਾਲ ਪਾਇਆ ਜਾਂਦਾ ਜਦੋਂ ਸਿੰਘ ਸਾਹਿਬ ਉੱਥੇ ਤਾਬਿਆਂ ਬੈਠੇ ਹੋਣ ਹੋਰ ਸਿੰਘ ਸਾਹਿਬ ਨਾ ਹੋਣ ਤਾਂ ਉਸ ਵੇਲੇ ਜਿਹੜੇ ਮੌਜੂਦਾ ਅਰਦਾਸੀ ਨੇ ਉਹ ਸਿਰੇਪਾ ਪਾਉਂਦੇ ਆ ਜੇ ਕੋਈ ਡਿਊਟੀ ਦੀ ਤਬਦੀਲੀ ਹੋ ਰਹੀ ਹੈ ਸਿੰਘ ਸਾਹਿਬ ਉਸ ਵੇਲੇ ਮੌਜੂਦ ਹੈ ਤਾਂ ਉਹ ਸਿਰੇਪਾ ਪਾ ਦਿੰਦੇ ਆ ਤਾਬਿਆਂ ਤੋਂ ਉੱਠ ਕੇ ਨਾ ਕਦੇ ਪਹਿਲੋਂ ਕਿਸੇ ਨੇ ਸਿਰੇਪਾ ਪਾਇਆ ਨਾ ਕਦੇ ਹੁਣ ਪਾਇਆ ਇਹ ਸੰਗਤਾਂ ਨੂੰ ਮਨ ਦੇ ਵਿੱਚੋਂ ਭੁਲੇਖਾ ਕੱਢ ਦੇਣਾ ਚਾਹੀਦਾ ਵੈਸੇ ਨਿਕਲ ਹੀ ਗਿਆ ਹੋਣਾ ਕਿਉਂਕਿ ਆਪ ਜੀ ਨੇ CCTV ਦੇ ਵਿੱਚ ਸਾਰਾ ਕੁਝ ਵੇਖ ਹੀ ਲਿਆ ਦੂਸਰੀ ਬੇਨਤੀ ਜਦੋਂ ਦਾਸ ਤਾਬਿਆਂ ਦੇ ਵਿੱਚ ਬੈਠਾ ਹੈ ਜਾ ਕੇ ਸਿਰੇਪਾ ਦੇਣ ਤੋਂ ਬਾਅਦ ਵਿੱਚ ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ ਉੱਠ ਕੇ ਮੱਥਾ ਟੇਕ ਕੇ ਬਾਹਰ ਨਿਕਲੇ ਆ ਤਾਂ ਉਸ ਵੇਲੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਜਨਰਲ ਮੈਨੇਜਰ ਸਰਦਾਰ ਭਗਵੰਤ ਸਿੰਘ ਜੀ ਸਨ ਬਾਬਾ ਪ੍ਰਦੀਪ ਸਿੰਘ ਜੀ ਸਨ ਉਹ ਉਸ ਵੇਲੇ ਮੈਂ ਬੇਨਤੀ ਕਰਾਂ ਕਿਉਂਕਿ ਪਿਛਲੇ ਦਿਨਾਂ ਤੋਂ ਇੱਕ ਮਸਲਾ ਚੱਲ ਰਿਹਾ ਸੀ ਕਿ ਪਰਫਿਊਮ ਬੰਦ ਕੀਤੇ ਗਏ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਸਾਰੇ ਮਤਾ ਪਾਇਆ ਗਿਆ ਸਮੁੱਚੇ ਗੁਰਦੁਆਰਾ ਸਾਹਿਬਾਨ ਦੇ ਵਿੱਚ 85 ਸੈਕਸ਼ਨ 87 ਸੈਕਸ਼ਨ ਸਾਰੇ ਗੁਰਦੁਆਰਾ ਸਾਹਿਬਾਨ 'ਚ ਸਮੇਤ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਉਹ ਪਰਫਿਊਮ ਬੰਦ ਕਰ ਦਿੱਤੇ ਗਏ ਕਿਉਂਕਿ ਇਹ ਧਾਰਨਾ ਕਿ ਉਹਨਾਂ ਦੇ ਵਿੱਚ ਅਲਕੋਹਲ ਹੁੰਦੀ ਆ ਅਤੇ ਉਹ ਅਲਕੋਹਲ ਹੋਣ ਕਾਰਨ ਬੰਦ ਕੀਤੇ ਗਏ ਫਿਰ ਇਹ ਲੰਮੀ ਵਿਚਾਰ ਚੱਲੀ ਕਿ ਅੰਦਰ ਅਤਰ ਯੂਜ ਕੀਤਾ ਜਾਵੇ ਅਤਰ ਜਿਹੜਾ ਹੁੰਦਾ ਗਾ ਉਹ ਖਾਲਸਾ ਜੀ ਫੁੱਲਾਂ ਦਾ ਇੱਕ ਤਰ੍ਹਾਂ ਨਾਲ ਮੰਨ ਲਿਆ ਜਾਵੇ ਤੇਲ ਆ ਕੈਮੀਕਲ ਉਸ ਵਿੱਚ ਨਹੀਂ ਹੁੰਦੇ ਉਹ ਆਪਣੇ ਮੰਨਿਆ ਜਾਂਦਾ ਵੀ ਇੱਕ ਜਾਂ ਕਨੌਜ ਬਣਦਾ ਉੱਥੇ ਵੀ ਇਹ ਧਾਰਨਾ ਵੀ ਬਹੁਤਾ ਸ਼ੁੱਧ ਨਹੀਂ ਪ੍ਰਾਪਤ ਹੁੰਦਾ ਅਤੇ ਦੂਸਰਾ ਜਿਹੜਾ ਹੈ ਅਜਮੇਰ ਬਣਦਾ ਅਜਮੇਰ ਜਿਹੜਾ ਹੈ ਉੱਥੋਂ ਇੱਕ ਵਪਾਰੀ ਜਿਹੜਾ ਉਹ ਮਹਾਂਪੁਰਖਾਂ ਨੇ ਸੰਪਰਕ ਕੀਤਾ ਬਾਬਾ ਪ੍ਰਦੀਪ ਸਿੰਘ ਜੀ ਨੇ ਉਹਨਾਂ ਨੂੰ ਨਾਲ ਲੈ ਕੇ ਆਏ ਉਹ ਕਹਿਣ ਲੱਗੇ ਵੀ ਅਸੀਂ ਸਾਰੇ ਸਾਲ ਦੀ ਸੇਵਾ ਅਤਰ ਦੀ ਸੇਵਾ ਕਰਨੀ ਹੈ ਕਿਉਂਕਿ ਅਤਰ ਜਿਹੜਾ ਹੈ ਕੀਮਤੀ ਸ਼ੁੱਧ ਬਹੁਤ ਮਹਿੰਗਾ ਗਾ ਇਹ ਪਤਾ ਲੱਗਿਆ ਵੀ ਜਿਹੜਾ 5 ਤੋਲੇ ਦੀ ਸੀਸੀ ਹੈ 50 ML ਦੀ ਤਕਰੀਬਨ ਉਹ ਮੇਰਾ ਖਿਆਲ ਆ ਵੀ 700 ਤੋਂ ਲੈ ਕੇ 1500 ਦਰਮਿਆਨ 1 ਤੋਲੇ ਦੀ ਕੀਮਤ ਆ ਉਹ 1 CC 5 ਤੋਲੇ ਦੀ 50 ML ਦੀ ਮੇਰਾ ਖਿਆਲ ਆ ਵੀ 3500 ਤੋਂ 5000-7000 ਤੱਕ ਜਾਂਦੀ ਜਿਸ ਦਿਨ ਮਹਾਂਪੁਰਖ ਆਏ ਆ ਉਹਨਾਂ ਨੇ ਉਹ ਵਪਾਰੀ ਨਾਲ ਸੰਪਰਕ ਕੀਤਾ ਕਿ ਅਸੀਂ ਸਾਰੇ ਸਾਲ ਦੀ ਸੇਵਾ ਕਰਨੀ ਚਾਹੁੰਦੇ ਹਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤਾਂ ਉਹ ਕਹਿਣ ਲੱਗਿਆ ਵੀ ਮੈਂ ਜਿਹੜਾ ਹੈ ਇੱਧਰ ਇਸ ਤਰ੍ਹਾਂ ਨਹੀਂ ਦੇ ਸਕਦਾ ਮੈਨੂੰ ਅੰਦਾਜ਼ਾ ਹੋਵੇ ਵੀ ਕਿੰਨਾ ਯੂਜ ਹੋਵੇਗਾ ਉਹਦੀ ਕੁਆਂਟਿਟੀ ਕਿੰਨੀ ਲੱਗੇਗੀ ਤਾਂ ਫਿਰ ਉਹਨੂੰ ਨਾਲ ਲਿਆਂਦਾ ਗਿਆ ਜਦੋਂ ਉਹਨੂੰ ਨਾਲ ਲਿਆਂਦਾ ਗਿਆ ਅੰਦਰ ਸੇਵਾ ਸ਼ੁਰੂ ਕਰਨੀ ਸੀ ਤਾਂ ਉਸ ਵੇਲੇ ਉਹ 18 CC ਨਾਲ ਲੈ ਕੇ ਆਏ ਨੇ 18 CC ਵੱਖ ਵੱਖ ਅਤਰ ਦੀਆਂ ਜਿਨ੍ਹਾਂ ਦੇ ਵਿੱਚ ਵੱਖ ਵੱਖ ਫੁੱਲਾਂ ਦੀਆਂ ਸਨ ਗੁਲਾਬ ਦਾ ਵੱਖਰਾ ਅਤੇ ਹੋਰ ਵੱਖਰੇ ਵੱਖਰੇ ਮੈਂ ਇਸ ਵਿਸ਼ੇ 'ਚ ਨਾ ਜਾਵਾਂ ਕਿ ਉਹ ਨਾਲ ਲੈ ਕੇ ਆਉਂਦੇ ਗਏ ਉਹਨਾਂ ਦੇ ਰੰਗ ਵੱਖਰੇ ਵੱਖਰੇ ਨੇ ਸਾਰਿਆਂ ਦੇ ਉਹ ਸ਼ੁੱਧ ਤੇਲ ਦੀ ਤਰ੍ਹਾਂ ਨੇ ਜਿਵੇਂ ਆਪਾਂ ਕਿਸੇ ਕੱਪੜੇ 'ਤੇ ਤੇਲ ਲਗਾਈਏ ਤਾਂ ਉਹ ਤੇਲ ਜਿਹੜਾ ਹੈ ਉਹ ਨਾਲ ਲੱਗ ਜਾਂਦਾ ਜਿਹੜਾ ਹੈ ਪਰਫਿਊਮ ਹਮੇਸ਼ਾ ਆਪਾਂ ਛਿੜਕਦੇ ਹਾਂ ਆਪਾਂ ਆਮ ਘਰਾਂ 'ਚ ਵੀ ਦੇਖਦੇ ਹਾਂ ਗੁਰੂ ਸਾਹਿਬਾਂ ਦੇ ਪਹਿਲਾਂ ਛਿੜਕਦੇ ਰਹੇ ਦੇਖਿਆ ਵੀ ਛਿੜਕਿਆ ਜਾਂਦਾ ਜਿਹੜਾ ਹੈ ਅਤਰ ਖਾਲਸਾ ਜੀ ਲਗਾਇਆ ਜਾਂਦਾ ਜਿਸ ਤਰ੍ਹਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜਦੋਂ ਪ੍ਰਕਾਸ਼ ਹੁੰਦਾ ਤੁਸੀਂ ਅੰਮ੍ਰਿਤ ਵੇਲੇ ਸੰਗਤਾਂ ਸਾਰੀਆਂ ਦੇਸ਼ ਵਿਦੇਸ਼ ਦੀਆਂ ਦਰਸ਼ਨ ਕਰਦੇ ਹੋ ਪ੍ਰਕਾਸ਼ ਸਮੇਂ ਸਿੰਘ ਸਾਹਿਬਾਨ ਜਦੋਂ ਮਹਾਰਾਜ ਸਾਹਿਬ ਦੇ ਵਸਤਰਾਂ ਦੀ ਸੇਵਾ ਕਰਦੇ ਆ ਤਾਂ ਬੜੇ ਪ੍ਰੇਮ ਦੇ ਨਾਲ ਰੂੰ ਜਿਹੜੀ ਅਤਰ ਨਾਲ ਲਿਬੜੀ ਹੁੰਦੀ ਆ ਭਿੱਜੀ ਹੁੰਦੀ ਆ ਉਹ ਸਾਰੀ ਰੂੰ ਬੜੇ ਪ੍ਰੇਮ ਦੇ ਨਾਲ ਵਸਤਰਾਂ 'ਤੇ ਲਗਾਈ ਜਾਂਦੀ ਇਸੇ ਤਰ੍ਹਾਂ ਜਿਹੜਾ ਅਤਰ ਹੈ ਜਾਂ ਕੱਪੜੇ ਨਾਲ ਰੁਮਾਲ ਨਾਲ ਅਤੇ ਜਾਂ ਫਿਰ ਰੂੰ 'ਤੇ ਲਗਾ ਕੇ ਇਹ ਲਗਾਇਆ ਜਾਂਦਾ
ਫਿਰ ਇਹਦਾ ਦੂਸਰਾ ਇੱਕ ਇਹ ਫਰਕ ਆ ਵੀ ਆਪਾਂ ਸਮੇਂ ਸਮੇਂ ਪਰਫਿਊਮ ਛਿੜਕਦੇ ਹਾਂ ਜੀ, ਪਰ ਇਹ ਜਿਹੜਾ ਅਤਰ ਆ ਉਹ ਦੀਵਾਰਾਂ ਨੂੰ ਜਾਂ ਫਰਸ਼ ਨੂੰ ਲਗਾਇਆ ਜਾਂਦਾ ਅਤੇ ਦੂਸਰਾ ਮਹਾਰਾਜ ਦੇ ਬਸਤਰਾਂ ਨੂੰ ਲਗਾਇਆ ਜਾਂਦਾ। ਜਿਸ ਤਰ੍ਹਾਂ ਅੰਮ੍ਰਿਤ ਵੇਲੇ ਬਸਤਰਾਂ ਨੂੰ ਲਗਾਇਆ ਜਾਂਦਾ, ਉਸ ਦਿਨ ਕੀ ਹੋਇਆ, ਮਹਾਂਪੁਰਖਾਂ ਨੇ ਜਿਹੜੀ ਉਹ ਸੇਵਾ ਸੀ, ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ ਉੱਠ ਕੇ ਗਏ, ਮੈਨੇਜਰ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਅਤੇ ਨਾਲ ਬਾਬਾ ਪ੍ਰਦੀਪ ਸਿੰਘ ਜੀ, ਸੰਗਤ ਨੂੰ ਉਸ ਵੇਲੇ ਉਹ ਬੇਨਤੀ ਕਰਕੇ ਉਠਾਇਆ ਅਤੇ ਉਹ ਸੇਵਾ ਉਸ ਵੇਲੇ ਕੰਧ ਦੇ ਉੱਪਰ ਲਾ ਕੇ ਸ਼ੁਰੂ ਕੀਤੀ ਗਈ ਹੈ, ਰੁਮਾਲ ਦੇ ਨਾਲ, ਰੂਈ ਦੇ ਨਾਲ। ਅਤੇ ਇੱਕ ਸੀਸੀ ਉਹਨਾਂ ਨੇ ਤਾਬਿਆ ਜਿਹੜੀ ਭੇਟ ਕੀਤੀ ਸੀ ਸੇਵਾ ਦੀ ਪ੍ਰਾਰੰਭਤਾ ਦੀ, ਕਿਉਂਕਿ ਸੇਵਾ ਪ੍ਰਾਰੰਭ ਕੀਤੀ ਅਤਰ ਦੀ, ਪਰਫਿਊਮ ਦੀ ਬੰਦ ਹੋਇਆ, ਪਰਫਿਊਮ ਬੰਦ ਹੋਇਆ, ਅਤਰ ਸ਼ੁਰੂ ਹੋਇਆ। ਇਹ ਸੰਗਤਾਂ ਦੇ ਮਨਾਂ ਦੇ ਵਿੱਚ ਇੱਕ ਵੱਡਾ ਭੁਲੇਖਾ ਹੈ ਕਿ ਪਰਫਿਊਮ ਬੰਦ ਹੋ ਗਿਆ, ਕਿਉਂ ਛਿੜਕਿਆ ਗਿਆ। ਸੰਗਤ ਜੀ, ਪਰਫਿਊਮ ਬੰਦ ਹੋਇਆ, ਅਤਰ ਸ਼ੁਰੂ ਹੋਇਆ। ਅਤਰ ਦੇ ਵਿੱਚ ਕੋਈ ਅਲਕੋਹਲ ਨਹੀਂ ਹੁੰਦੀ, ਜਿਹੜਾ ਸ਼ੁੱਧ ਹੁੰਦਾ। ਇਸ ਕਰਕੇ ਉਹ ਸ਼ੁਰੂ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਉਹ ਅਤਰ ਰੂਹ 'ਤੇ ਲਗਾ ਕੇ ਜਾਂ ਰੁਮਾਲ 'ਤੇ ਲਗਾ ਕੇ ਸਤਿਗੁਰੂ ਜੀ ਨੂੰ ਲਗਾਇਆ ਜਾਂਦਾ। ਉਸ ਦਿਨ ਦਾਸ ਨੇ ਜਿਹੜੀ ਪਹਿਲੀ ਸੀਸੀ ਸਤਿਗੁਰੂ ਜੀ ਨੂੰ ਭੇਟ ਹੋਈ ਜੀ, ਉਹਦਾ ਰੰਗ ਅਤਰ ਦਾ ਹਰਾ ਸੀ ਅਤੇ ਉਹ ਜਦੋਂ ਰੁਮਾਲ 'ਤੇ ਲਗਾ ਕੇ, ਮਹਾਰਾਜ ਦੀ ਤਾਬਿਆ ਹਮੇਸ਼ਾ ਇੱਕ ਰੁਮਾਲ ਪਈ ਹੁੰਦੀ ਹੈ ਜੀ, ਸਤਿਗੁਰੂ ਮਹਾਰਾਜ 'ਤੇ ਲਗਾਉਣ ਵਾਲੀ ਹੈ, ਸਰੂਪ 'ਤੇ ਲਗਾਉਣ ਵਾਲੀ ਹੁੰਦੀ, ਉਹ ਵਿਸ਼ੇਸ਼ ਸਤਿਗੁਰੂ ਜੀ ਦੇ ਸਰੂਪ ਵਾਸਤੇ ਹੀ ਹੁੰਦੀ ਹੈ। ਉਹ ਰੁਮਾਲ 'ਤੇ ਜਦੋਂ ਦਾਸ ਨੇ ਉਹ ਲਗਾਇਆ ਇਤਰ, ਤਾਂ ਉਹਦਾ ਹਲਕਾ ਜਿਹਾ ਹਰਾ ਰੰਗ ਉਹ ਅਤਰ ਦਾ ਉਹਦੇ ਨਾਲ ਲੱਗਿਆ ਅਤੇ ਉਹ ਸਤਿਗੁਰੂ ਜੀ ਨਾਲ ਸੁਹਾਇਆ, ਸਤਿਗੁਰੂ ਜੀ ਦੇ ਬਸਤਰਾਂ ਨੂੰ, ਰੁਮਾਲੇ ਸਾਹਿਬਾਨ ਨੂੰ ਸੁਹਾਇਆ। ਉਹ ਕੋਈ ਰੁਮਾਲਿਆਂ ਦਾ ਰੰਗ ਨਹੀਂ ਹੈ। ਉਹ ਬੇਨਤੀ ਹੈ ਸੰਗਤਾਂ ਦੇ ਚਰਨਾਂ ਦੇ ਵਿੱਚ ਵੀ ਇਹ ਭੁਲੇਖਿਆਂ ਦੇ ਵਿੱਚ ਨਾ ਪਿਆ ਜਾਵੇ। ਦੂਸਰਾ ਜਿਹੜਾ ਹੈ ਵੀ ਸੰਗਤ ਨੂੰ ਕਿਉਂ ਉਠਾਇਆ ਗਿਆ, ਇਹ ਵੀ ਸਵਾਲ ਚੱਲਦਾ। ਤੇ ਜਦੋਂ ਉਹ ਬਾਬਾ ਪ੍ਰਦੀਪ ਸਿੰਘ ਜੀ ਜਦੋਂ ਆਏ ਨੇ ਤੇ ਸੰਗਤ ਨੂੰ ਉਠਾ ਕੇ ਤੇ ਉਹਨਾਂ ਨੂੰ ਜਿਹੜਾ ਉੱਥੇ ਕਿਹਾ ਜਾ ਰਿਹਾ ਵੀ ਸਿੰਘ ਸਾਹਿਬ ਨੇ ਇਸ਼ਾਰਾ ਕੀਤਾ, ਉਹ ਸਾਰਾ ਮੈਂ ਸੰਗਤ ਦੇ ਕਚਹਿਰੀ ਦੇ ਵਿੱਚ, ਸੰਗਤ ਦੇ ਚਰਨਾਂ ਦੇ ਵਿੱਚ, ਗੁਰੂ ਘਰ ਦਾ ਕੁੱਕਰ ਹੋਣ ਦੇ ਨਾਤੇ ਬੇਨਤੀ ਕਰਦਾ, ਸੰਗਤ ਜੀ ਬਾਬਾ ਜੀ ਨੇ ਜਿਹੜੀ ਉਹ ਸੇਵਾ ਕੀਤੀ ਹੈ ਰਾਗੀ ਸਿੰਘਾਂ ਦੇ ਪਿੱਛੇ ਕੀਤੀ ਹੈ, ਮੈਂ ਇਸ਼ਾਰਾ ਦੂਸਰੀ ਸਾਈਡ 'ਤੇ ਕਰ ਰਿਹਾ, ਆਪ ਜੀ ਨੇ ਵੀਡੀਓ ਵਿੱਚ ਵੇਖਿਆ, ਉਹ ਮੈਂ ਤਾਂ ਕਰ ਰਿਹਾ। ਅੰਦਰ ਜਿਹੜੇ ਸਾਡੇ ਕੋਲ ਉਸ ਵੇਲੇ ਚਾਰ ਸੇਵਾਦਾਰ ਮੌਜੂਦ ਹੁੰਦੇ ਨੇ, ਦੋ ਅੰਦਰ ਰਹਿੰਦੇ ਆ, ਇੱਕ ਬਾਹਰ ਖਲੋਤਾ ਹੁੰਦਾ, ਇੱਕ ਬੈਠਾ ਹੁੰਦਾ, ਸਮੇਂ ਸਮੇਂ ਉਹ ਚਾਰੇ ਅੰਦਰ ਵੀ ਆ ਜਾਂਦੇ ਨੇ। ਉਸ ਵੇਲੇ ਇੱਧਰਲੀ ਸਾਈਡ 'ਤੇ ਪਿੱਛੇ ਇੱਕ ਸੇਵਾਦਾਰ ਖਲੋਤਾ ਸੀ, ਮੈਂ ਉਹਨੂੰ ਇਹ ਇਸ਼ਾਰਾ ਕਰਕੇ ਕਿਹਾ ਸੀ ਵੀ ਤੂੰ ਨਾਲ ਲੱਗ ਕੇ ਸੇਵਾ ਕਰਵਾ ਲੈ, ਕਿਉਂਕਿ ਜਦੋਂ ਅਸੀਂ ਕਿਤੇ ਲੋੜ ਹੁੰਦੀ ਆ ਸੇਵਾਦਾਰਾਂ ਨੂੰ ਇਸ਼ਾਰਾ ਕਰਕੇ ਬੁਲਾਉਂਦੇ ਹਾਂ। ਉਹ ਇਸ਼ਾਰਾ ਕਰਕੇ ਕਿਹਾ ਸੀ ਵੀ ਭਾਈ ਤੂੰ ਸੇਵਾ ਦੇ ਵਿੱਚ ਨਾਲ ਲੱਗ ਜਾ, ਕਿਉਂਕਿ ਬਾਹਰਲਾ ਬੰਦਾ ਜੰਗਲੇ ਦੇ ਅੰਦਰ ਨਹੀਂ ਲੱਗ ਸਕਦਾ, ਕੇਵਲ ਜਿਨ੍ਹਾਂ ਦੀ ਸੇਵਾ ਸ਼ੁਰੂ ਹੋ ਰਹੀ ਹੈ ਉਹ ਲੱਗ ਸਕਦੇ ਆ, ਜਾਂ ਜਿਹੜੇ ਪ੍ਰਬੰਧਕ ਨੇ ਜਾਂ ਅੰਦਰਲੇ ਸੇਵਾਦਾਰ ਨੇ ਉਹ ਲੱਗ ਸਕਦੇ ਆ। ਅਤੇ ਸੰਗਤ ਨੂੰ ਜਿਹੜੀ ਉਠਾਉਣ ਦੀ ਗੱਲ ਆ, ਜਿਸ ਤਰ੍ਹਾਂ ਮੈਂ ਬੇਨਤੀ ਕਰਾਂ ਭਾਈ ਸਾਹਿਬ ਜੀ, ਦੁਪਹਿਰੇ 12 ਵਜੇ ਸੇਵਾ ਹੁੰਦੀ ਹੈ, 12 ਵਜੇ ਜਦੋਂ ਸੇਵਾ ਹੁੰਦੀ ਹੈ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤਾਬਿਆ ਜਿਹੜੇ ਸਿੰਘ ਸਾਹਿਬਾਨ ਬੈਠਦੇ ਆ ਉਹ ਵਿਛਾਈ ਜੀ, ਅਤੇ ਦੂਸਰੀ ਜਿਹੜੀ ਸੰਗਤ ਦੇ ਵਿੱਚ ਰਾਗੀ ਸਿੰਘਾਂ ਦੇ ਪਿਛਲੀ ਵਿਛਾਈ ਜੀ, ਅਤੇ ਇੱਧਰ ਵੀ ਜਿੱਥੇ ਬੀਬੀਆਂ ਬੈਠਦੀਆਂ ਉਹ ਵਿਛਾਈ, ਸਮੇਤ ਗਲੀਚੇ ਦੇ ਇੱਕ ਵਾਰ ਚੁੱਕ ਕੇ ਸਫਾਈ ਹੁੰਦੀ। ਇਸੇ ਤਰ੍ਹਾਂ ਉਦੋਂ ਜਦੋਂ ਸੰਗਤ ਬੈਠੀ ਹੁੰਦੀ ਉਹਨਾਂ ਨੂੰ ਬੇਨਤੀ ਕਰਕੇ ਸਾਰੀ ਨੂੰ ਉਠਾਇਆ ਜਾਂਦਾ, ਫਿਰ 3 ਵਜੇ ਵੀ ਇਹੋ ਸੇਵਾ ਹੁੰਦੀ ਹੈ, ਉਦੋਂ ਵੀ ਉਠਾਇਆ ਜਾਂਦਾ, ਉਠਾ ਕੇ ਫਿਰ ਸੇਵਾ ਹੋ ਕੇ ਫਿਰ ਬਿਠਾ ਦਿੱਤਾ ਜਾਂਦਾ। ਉਸੇ ਤਰ੍ਹਾਂ ਜਦੋਂ ਸੇਵਾ ਸ਼ੁਰੂ ਹੋਈ ਆ ਉਦੋਂ ਵੀ ਸੰਗਤ ਨੂੰ ਹੱਥ ਜੋੜ ਕੇ ਉਠਾਇਆ ਅਤੇ ਫਿਰ ਬਿਠਾ ਦਿੱਤਾ ਗਿਆ। ਸੰਗਤ ਨਹੀਂ ਬੈਠਣਾ ਉੱਥੇ, ਹੋਰ ਕਿਸੇ ਨੇ ਤਾਂ ਬੈਠਣਾ ਨਹੀਂ, ਇਸ ਲਈ ਇਹ ਭਰਮ ਭੁਲੇਖਿਆਂ ਦੇ ਵਿੱਚ ਸੰਗਤ ਨਾ ਪਵੇ। ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਇੱਕ ਬਹੁਤ ਗੁਰੂ ਰਾਮਦਾਸ ਦਾ ਕੁੱਕਰ ਹੋਣ ਦੇ ਨਾਤੇ, ਸੰਗਤ ਜੀ ਇਹ ਗੁਰੂ ਰਾਮਦਾਸ ਦਾ ਘਰ ਹੈ, ਆਪਾਂ ਆਪਣੇ ਘਰ ਦੀ ਸੁੱਖ ਸ਼ਾਂਤੀ ਦੀਆਂ ਅਰਦਾਸਾਂ ਇੱਥੇ ਕਰਾਉਂਦੇ ਹਾਂ, ਅਸੀਂ ਕਹਿੰਦੇ ਹਾਂ ਵੀ ਸਤਿਗੁਰੂ ਸਾਡੇ ਪਰਦੇ ਢੱਕ ਲਾ ਬਈ। ਜਦੋਂ ਗੁਰੂ ਰਾਮਦਾਸ ਦੇ ਘਰ ਦੀ ਜੀ ਤੋਂ ਆਪਾਂ ਝੋਲੀਆਂ ਅੱਡ ਕੇ ਮੰਗਣਾ, ਉਹਦੇ ਘਰ ਦੀ ਕੋਈ ਗੱਲ ਹੁੰਦੀ ਹੈ ਉਦੋਂ ਅਸੀਂ ਅਖਬਾਰਾਂ ਦੇ ਵਿੱਚ, ਉਦੋਂ ਅਸੀਂ ਵੀਡੀਓ ਬਣਾ ਬਣਾ ਕੇ ਅਸੀਂ ਇਉਂ ਉਛਾਲਦੇ ਹਾਂ, ਪਤਾ ਨਹੀਂ ਕੀ ਹੋ ਗਿਆ। ਅੱਜ ਤੱਕ ਖਾਲਸਾ ਜੀ ਤੁਸੀਂ ਕਦੇ ਮੱਕੇ ਦੀ ਕੋਈ ਗੱਲ ਸੁਣੀ ਹੈ? ਕੀ ਗੱਲ ਉੱਥੇ ਕੋਈ ਗੱਲ ਨਹੀਂ ਹੁੰਦੀ ਹੋਣੀ? ਕਦੇ ਕਿਸੇ ਮੰਦਰ ਦੀ ਗੱਲ ਸੁਣੀ ਹੈ? ਕਦੇ ਉੱਥੇ ਗੱਲ ਨਹੀਂ ਹੁੰਦੀ ਹੋਣੀ? ਜਦਕਿ ਬਾਣੀ ਕਹਿੰਦੀ ਹੈ ਉੱਚਾ ਚੜ੍ਹ ਕੇ ਦੇਖਿਆ ਘਰ ਕਰੇ ਹਾ, ਇਹ ਸਭ ਥਾਵਾਂ 'ਤੇ ਸਭ ਕੁਝ ਹੁੰਦਾ, ਪਰ ਆਪਣੇ ਧਰਮ ਦਾ ਸਾਰੇ ਸਤਿਕਾਰ ਕਰਦੇ ਆ। ਮੈਂ ਬੇਨਤੀ ਕਰਾਂ, ਸਾਡੇ ਵਿੱਚ ਕੁਝ ਇਹੋ ਜਿਹੇ ਲੋਕ ਸ਼ਾਮਿਲ ਹੋ ਗਏ ਨੇ, ਉਹ ਕਹਿ ਤਾਂ ਰਹੇ ਨੇ ਕਿ ਚਾਰੇ ਦਰਵਾਜ਼ੇ ਸਾਂਝੇ ਨੇ ਅਤੇ ਸੇਵਾ ਲਈ ਵੀ ਫਿਰ ਸਾਰਿਆਂ ਲਈ ਸਾਂਝੇ ਨੇ। ਬਿਲਕੁਲ ਜੀ, ਜੇ ਉੱਥੇ ਕੋਈ ਕਿਸੇ ਵੀ ਲਿਬਾਸ ਵਾਲਾ ਆ ਕੇ ਸੇਵਾ ਕਰ ਰਿਹਾ ਹੈ, ਜੇ ਬਾਬਾ ਪ੍ਰਦੀਪ ਸਿੰਘ ਜੀ ਨੇ ਸੇਵਾ ਕੀਤੀ ਹੈ ਸਰੋਵਰ ਦੇ ਵਿੱਚ ਜੰਗਲਿਆਂ ਦੀ, ਪਹਿਲਾਂ ਲੋਹੇ ਦੇ ਸਟੀਲ ਦੇ ਜੰਗਲਾਂ ਦੀ ਉਹਨਾਂ ਨੇ ਸੇਵਾ ਕੀਤੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਦੇਖੋ ਸੰਗਤ ਨੂੰ ਮੁਸ਼ਕਲ ਆਉਂਦੀ ਸੀ ਜੀ, ਜਦੋਂ ਸੰਗਤ ਵਾਰ ਵਾਰ ਲਾਈਨ 'ਚ ਲੱਗਦੀ ਸੀ ਗਰਮੀਆਂ ਦੇ ਵਿੱਚ ਮੁਸ਼ਕਲ ਆਉਂਦੀ ਸੀ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਇਸ ਗੱਲ ਦੀ ਬੇਨਤੀ ਕੀਤੀ, ਨੋਟਿਸ ਲਿਆ,
ਤਾਂ ਬਾਬਾ ਜੀ ਨੇ ਉਹ ਸੇਵਾ ਲਈ ਜੀ। ਉਹ ਸੇਵਾ ਬਾਬਾ ਜੀ ਨੇ ਬੜੇ ਪ੍ਰੇਮ ਦੇ ਨਾਲ, ਮੇਰਾ ਖਿਆਲ ਆ ਵੀ 80 ਲੱਖ ਰੁਪਈਆ ਉਸ ਵੇਲੇ ਲੱਗਿਆ, ਪਿੱਤਲ ਦੇ ਜੰਗਲੇ ਲਾਏ ਆ ਸੰਗਤ ਦੇ ਸਹੂਲਤ ਵਾਸਤੇ, ਵਿਚਾਲੇ 3-3 ਫੁੱਟ ਦਾ ਰਸਤਾ ਜਦੋਂ ਦਰਸ਼ਨੀ ਰੋੜੀ ਤੋਂ ਬਾਹਰ ਸੰਗਤ ਆਉਂਦੀ ਹੈ, ਉਹ ਤਾਂ ਛੱਡਿਆ ਵੀ ਉਹਦੇ ਵਿੱਚ ਕੂਲਰ ਵੀ ਲੱਗ ਸਕਣ, ਜੇ ਕੋਈ ਬਿਮਾਰ ਹੋਵੇ ਤਾਂ ਉਹਦੇ ਵਿੱਚ ਉਹਨੂੰ ਫਟਾਫਟ ਬਾਹਰ ਵੀ ਕੱਢਿਆ ਜਾ ਸਕੇ, ਸੰਗਤ ਨੂੰ ਜਲ ਵੀ ਛਕਾਇਆ ਜਾ ਸਕੇ। ਸੰਗਤ ਦੀ ਸਹੂਲਤ ਵਾਸਤੇ ਉਹਨਾਂ ਨੇ ਤਕਰੀਬਨ 80 ਲੱਖ ਦੀ ਇਹ ਸਾਰੀ ਪਿੱਤਲ ਦੇ ਜੰਗਲਿਆਂ ਦੀ ਸੇਵਾ ਕੀਤੀ। ਫਿਰ ਉੱਪਰ ਜਿਹੜਾ ਸਾਇਮਾਨਾ ਲੱਗਦਾ ਦਰਸ਼ਨੀ ਰੋੜੀ ਤੋਂ ਬਾਹਰ, ਉਹਦੇ ਜਿਹੜੇ ਪੋਲ ਸੀ ਉਹ ਲੋਹੇ ਦੇ ਸੀ, ਵਿੱਚ ਉਜਰੇ ਹੋਏ ਸੀ, ਉਹ ਵੀ ਉਹਨਾਂ ਨੇ ਸਾਰੇ ਸਟੀਲ ਦੇ ਲਵਾਏ, ਬੜੇ ਸੁੰਦਰ, ਉਹਨਾਂ ਦਾ ਵੀ ਬੜਾ ਉਹਨਾਂ ਦਾ ਖਰਚਾ। ਫਿਰ ਦੇਖੋ ਉਹਨਾਂ ਦਾ ਸੱਚਖੰਡ ਨਾਲ ਪ੍ਰੇਮ, ਜਦੋਂ ਮੀਂਹ ਪੈਂਦਾ ਸੀ ਅਕਸਰ ਤੁਸੀਂ ਸੰਗਤ ਜੀ ਵੀਡੀਓ ਦੇਖਦੇ ਹੋ, ਪ੍ਰਕਰਮਾਂ ਦੇ ਵਿੱਚ ਜਲ ਭਰ ਜਾਂਦਾ ਸੀ। ਉਹਨਾਂ ਮਹਾਂਪੁਰਖਾਂ ਨੇ ਵੱਡੀਆਂ ਮੋਟਰਾਂ ਜਿੱਥੇ ਲਾਚੀ ਬੀਰੀ ਦੇ ਕੋਲ, ਫਿਰ ਦੂਸਰੇ ਪਾਸੇ ਜਦੋਂ ਅਕਾਲ ਤਖ਼ਤ ਸਾਹਿਬ ਪਾਸੇ ਆਪਾਂ ਥੱਲੇ ਉਤਰਨੇ, ਉੱਧਰ ਤਕਰੀਬਨ ਮੇਰਾ ਖਿਆਲ ਆ ਵੀ 3-4 ਮੋਟਰਾਂ ਉਹਨਾਂ ਨੇ ਲਗਾਈਆਂ। ਅਤੇ ਹੁਣ ਜਦੋਂ ਮੀਂਹ ਬਰਸਾਤ ਹੋਈ ਹੈ, ਕਦੇ ਤੁਸੀਂ ਦੇਖਿਆ ਜਲੰਧਰ ਪਾਸੇ ਜਿਨ੍ਹਾਂ ਨੇ ਸੱਚਖੰਡ ਪ੍ਰਤੀ ਇੰਨੀਆਂ ਸੇਵਾਵਾਂ ਕੀਤੀਆਂ। ਫਿਰ ਜਿਹੜੇ ਅੰਦਰ ਜਿਹੜੇ ਪਤਾਸੇ ਵਰਤਦੇ ਆ, 31 ਕੁਇੰਟਲ ਖੰਡ ਉਹਨਾਂ ਦੀ ਮਹਾਂਪੁਰਖ ਹਰ ਮਹੀਨੇ ਭੇਜਦੇ ਆ, ਠੀਕ ਹੈ, ਉਹ ਪਤਾਸਿਆਂ ਦੀ ਖੰਡ। ਇਹ ਵੇਖੋ ਉਹਨਾਂ ਦੀਆਂ ਇੰਨੀਆਂ ਸੇਵਾਵਾਂ, ਜੇ ਕੋਈ ਸੇਵਾ ਕਰਦਾ ਉਹਨੂੰ ਆਪਾਂ ਆਪਣੇ ਦਰ ਤੋਂ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੋਂ, ਇੱਕ ਸਰੋਪਾਉ ਅਤੇ ਸੇਰਾ ਨਹੀਂ ਦੇ ਸਕਦੇ। ਜਿਨ੍ਹਾਂ ਨੇ ਸੇਵਾਵਾਂ ਕੀਤੀਆਂ ਉਹਨਾਂ ਦੇ ਬਦਲੇ ਉਹਨਾਂ ਨੂੰ ਸਤਿਗੁਰੂ ਜੀ ਵੀ ਸਰੋਪਾਉ ਦਿੰਦੇ ਰਹੇ, ਸਮੇਂ ਸਮੇਂ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਰਿਹਾ। ਸੋ ਸੰਗਤ ਦੇ ਚਰਨਾਂ 'ਚ, ਸੰਗਤ ਦੀ ਕਚਹਿਰੀ 'ਚ ਬੇਨਤੀ ਹੈ, ਸੰਗਤ ਜੀ ਇਹ ਜਦੋਂ ਕੋਈ ਇਹੋ ਜਿਹੀ ਗੱਲ ਹੋਵੇ ਪਹਿਲਾਂ ਪ੍ਰਬੰਧਕਾਂ ਦੇ ਨਾਲ ਸੰਪਰਕ ਕਰ ਲਿਆ ਜਾਵੇ, ਫਿਰ ਇਹੋ ਜਿਹੀ ਗੁਰੂ ਘਰ ਦੀ ਜਿਹੜੀ ਗੱਲ ਆ ਉਹਨੂੰ ਬਿਨਾਂ ਮਤਲਬ ਤੋਂ ਉਲਟ ਜਿਹੜੇ ਕੋਈ ਪਾ ਰਿਹਾ ਉਹਨੂੰ ਬਿਨਾਂ ਮਤਲਬ ਤੋਂ ਲਾਈਕ ਸ਼ੇਅਰ ਨਾ ਕਰੋ, ਪਹਿਲਾਂ ਪ੍ਰਬੰਧਕਾਂ ਨਾਲ ਸੰਪਰਕ ਕਰ ਲਓ, ਫਿਰ ਜੇ ਤੁਹਾਨੂੰ ਲੱਗੇ ਫਿਰ ਤੁਸੀਂ ਉਹਦੇ ਬਾਬਤ ਕੁਝ ਬੋਲ ਸਕਦੇ ਹੋ। ਇਹ ਨਹੀਂ ਕਿ ਕਿਸੇ ਨੇ ਨਿੰਦਕ ਨੇ ਬੋਲ ਦਿੱਤਾ ਹੈ ਤੁਸੀਂ ਉਹਨੂੰ ਸ਼ੇਅਰ ਕਰੀ ਜਾਓ ਤਾਂ ਤੁਸੀਂ ਵੀ ਨਿੰਦਕ ਬਣ ਰਹੇ ਹੋ। ਇਹ ਦਾਸ ਦੀ ਬੇਨਤੀ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਹੈ, ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਸੋ ਸਿੰਘ ਸਾਹਿਬ ਜੀ ਨੇ ਸਾਨੂੰ ਸਾਰਾ ਹੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹ ਦੱਸਿਆ ਵੀ ਕਿਸ ਤਰ੍ਹਾਂ ਜੋ ਜੋ ਆਪਾਂ ਪੋਸਟ ਦੇ ਵਿੱਚ ਸੁਣਿਆ ਆ ਕਿ ਕੀ ਇਲਜ਼ਾਮ ਲਾਏ ਉਹ ਸਾਰੇ ਬੇਬੁਨਿਆਦ ਸਨ। ਸਿੰਘ ਸਾਹਿਬ ਇੱਕ ਇਹ ਵੀ ਦੱਸ ਦਿਓ ਵੀ ਤੁਹਾਡੇ ਪੈਰੀ ਹੱਥ ਲਾਏ ਕਹਿ ਰਹੇ ਆ ਕਿ ਪੈਰੀ ਹੱਥ ਲਾਏ ਗਏ ਬਾਬਾ ਜੀ ਵੱਲੋਂ। ਸੰਗਤ ਜੀ ਜਦੋਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੰਗਲੇ ਦੇ ਅੰਦਰ ਤੱਕ ਹੀ, ਬਾਹਰ ਵੀ ਅਸੀਂ ਕੋਈ ਪੈਰੀ ਹੱਥ ਲਾਉਣ ਦਾ ਯਤਨ ਕਰੇ ਨਾ, ਅਸੀਂ ਸੇਵਾਦਾਰ ਜਿਹੜੇ ਨਾਲ ਹੁੰਦੇ ਆ ਉਹਨਾਂ ਨੂੰ ਬੇਨਤੀ ਕੀਤੀ ਹੁੰਦੀ ਆ ਵੀ ਸੰਗਤ ਨੂੰ ਬੇਨਤੀ ਕਰੋ ਭਾਈ ਫਤਿਹ ਬੁਲਾਓ ਜੀ, ਅਸੀਂ ਤਾਂ ਆਪ ਨਹੀਂ ਇਸ ਹੱਕ ਦੇ ਵਿੱਚ ਵੀ ਕੋਈ ਪੈਰੀ ਹੱਥ ਲਾਵੇ। ਜਦੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਨੇ ਤਾਂ ਉੱਥੇ ਇੰਨਾ ਕੋਈ ਅਣਜਾਣ ਨਹੀਂ ਵੀ ਕੋਈ ਮਹਾਤਮਾ, ਕੋਈ ਗੁਰਮੁਖ, ਕੋਈ ਸਿੰਘ ਸਾਹਿਬ ਦੇ ਪੈਰੀ ਹੱਥ ਲਾਊਗਾ। ਇਹ ਬਿਲਕੁਲ ਨਿਰਮੂਲ ਹੈ, ਨਾ ਤਾਂ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ CCTV ਰਾਹੀਂ ਉਹਨਾਂ ਬਾਬਾ ਜੀ ਨੇ ਦਾਸ ਦੇ ਪੈਰੀ ਹੱਥ ਲਾਏ, ਨਾ ਕੋਈ ਅਸ਼ੀਰਵਾਦ ਦੀ ਗੱਲ ਕਹਿੰਦੇ ਆ, ਉਹ ਅਸ਼ੀਰਵਾਦ ਤਾਂ ਸਤਿਗੁਰੂ ਦੇ ਸਕਦੇ ਆ। ਮੈਂ ਨਾ ਹੀ ਕਿਸ਼ ਹੋ, ਨਾ ਹੀ ਕਸ਼ ਆਹੇ ਨਮੋਰਾ, ਮੇਰੇ ਤਾਂ ਕੁਝ ਪਾਇਆ ਹੀ ਨਹੀਂ, ਮੈਂ ਤਾਂ ਗੁਰੂ ਕਾ ਗ੍ਰੰਥੀ ਹਾਂ। ਇੱਕ ਇਹ ਵੀ ਬੇਨਤੀ ਕਰਾਂਗਾ, ਅੱਜ ਕੱਲ੍ਹ ਗੱਲ ਚੱਲ ਰਹੀ ਹੈ ਕਿ ਗ੍ਰੰਥੀ ਦਾ ਪੁੱਤਰ ਗ੍ਰੰਥੀ ਕਿਉਂ ਨਹੀਂ ਬਣਦਾ ਜੀ। ਇਹ ਅੱਜ ਕੱਲ੍ਹ ਬੜਾ ਚੱਲ ਰਿਹਾ, ਗ੍ਰੰਥੀਆਂ ਦੀ ਦੁਰਗਤੀ ਹੋ ਰਹੀ ਆ। ਖਾਲਸਾ ਜੀ, ਤੁਹਾਡੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ, ਜੇ ਕੋਈ ਗ੍ਰੰਥੀ ਨੇ ਆਪਣਾ ਪੁੱਤਰ ਗ੍ਰੰਥੀ ਬਣਾਇਆ ਤਾਂ ਉਹਨੂੰ ਗ੍ਰੰਥੀ ਰਹਿਣ ਦਿਓ, ਉਹਨਾਂ ਨੂੰ ਬੇਬੁਨਿਆਦ ਇਲਜ਼ਾਮ ਲਾ ਕੇ ਉਹਨਾਂ ਦੇ ਮਨਾਂ ਨੂੰ ਢਹਿੰਦੀ ਕਲਾ ਵਾਲੇ ਪਾਸੇ ਨਾ ਲਗਾਓ। ਜੇ ਕੋਈ ਗ੍ਰੰਥੀ ਸਿੰਘ ਦਾ ਪੁੱਤਰ ਗ੍ਰੰਥੀ ਲੱਗਿਆ ਹੋਇਆ ਉਹਨਾਂ ਗ੍ਰੰਥੀਆਂ ਨੂੰ ਸੰਭਾਲ ਲਈਏ, ਕਿਉਂਕਿ ਸਮਾਂ ਐਸਾ ਆ ਗਿਆ ਅੱਜ ਪੰਜਾਬੀਆਂ ਦੇ ਇੱਕ ਇੱਕ ਔਲਾਦ ਹੈ ਅਤੇ ਉਹ ਹੀ ਪਹਿਲਾਂ ਹੀ ਉਹਨਾਂ ਦੀ ਤਿਆਰੀ ਹੁੰਦੀ, ਅਸੀਂ ਵਿਦੇਸ਼ ਜਾਈਏ ਤਾਂ ਤੁਹਾਡੇ ਘਰਾਂ ਦੇ ਵਿੱਚ ਅਖੰਡ ਪਾਠ ਕਿਹਨੇ ਕਰਨੇ ਆ, ਤੁਹਾਡੇ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਗੁਰੂ ਮਹਾਰਾਜ ਦੀ ਹਜ਼ੂਰੀ ਤਾਬਿਆ ਕਿਹਨੇ ਬੈਠਣਾ। ਜਿਹੜੇ ਹੈਗੇ ਉਹਨਾਂ ਨੂੰ ਸੰਭਾਲ ਲਈਏ, ਉਹਨਾਂ ਨੂੰ ਬੇਬੁਨਿਆਦ ਇਲਜ਼ਾਮ ਲਾ ਕੇ ਉਹਨਾਂ ਦੇ ਮਨਾਂ ਨੂੰ ਢਹਿੰਦੀ ਗਲਾ ਵਾਲੇ ਪਾਸੇ ਨਾ ਲਜਾਈਏ। ਇਹ ਸੰਗਤ ਦੀ ਕਚਹਿਰੀ ਦੇ ਵਿੱਚ, ਸੰਗਤ ਦੇ ਚਰਨਾਂ ਵਿੱਚ, ਗੁਰੂ ਘਰ ਦਾ ਕੁੱਕਰ, ਕਬੀਰ ਕੁੱਕਰ ਰਾਮ ਕੋ ਮੋਤੀਆ ਮੇਰੋ ਨਾਂ, ਗੁਰੂ ਰਾਮਦਾਸ ਦੇ ਦਰ ਦੇ ਕੁੱਕਰ ਆ, ਇਹ ਦਾਸ ਦੀ ਬੇਨਤੀ ਆਪ ਸੰਗਤਾਂ ਨੇ ਪ੍ਰਵਾਨ ਕਰ ਲੈਣੀ। ਫੁੱਲਾਂ ਚੁੱਕਾਂ ਦੀ ਖਿਮਾ। ਸਿੰਘ ਸਾਹਿਬ ਇੱਕ ਇਹ ਵੀ ਚੀਜ਼ ਦੱਸਿਓ ਵੀ ਇਹ ਜਿਹੜੇ ਬਾਬਾ ਜੀ ਨੇ, ਬਾਬਾ ਪ੍ਰਦੀਪ ਸਿੰਘ ਜੀ, ਉਹਨਾਂ ਨੂੰ ਕੋਈ VIP ਐਂਟਰੀ ਤਾਂ ਨਹੀਂ ਅੰਦਰ ਆਏ ਸੀਗੇ ਉਹ, ਜਾਂ ਕੋਈ ਇਸ ਤਰ੍ਹਾਂ ਦਾ ਹੈ? ਦੇਖੋ ਮੇਰਾ ਖਿਆਲ ਆ ਵੀ ਜਿਸ ਤਰ੍ਹਾਂ ਆਹ ਹੁਣੇ ਆਪਾਂ ਵੇਖਿਆ ਵੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਪੁੱਲ ਦੇ ਉੱਪਰ ਛੱਤ ਪਾਈ ਆ, ਉਹ ਜਿਹੜੀ ਛੱਤ ਆ ਗਈ ਜਦੋਂ ਜਿਨ੍ਹਾਂ ਮਹਾਤਮਾ ਨੇ ਉਹ ਸੇਵਾ ਕੀਤੀ ਆ ਉਹਨਾਂ ਦੇ ਨਾਲ ਸੇਵਾ ਕਰਨ ਵਾਲੇ ਮਿਸਤਰੀਆਂ ਨੂੰ ਜਾਂ ਉਹਨਾਂ ਨੂੰ ਪਾਸ ਜਾਰੀ ਹੁੰਦੇ ਆ, ਠੀਕ ਹੈ। ਇਸੇ ਤਰ੍ਹਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੀ ਪੁਰਾਤਨ ਮੀਨਾਕਾਰੀ ਆ ਉਹਦੀ ਸੇਵਾ ਸੰਭਾਲ ਦੀ ਸੇਵਾ ਚੱਲ ਰਹੀ ਆ, ਨਿਸ਼ਕਾਮ ਜਥੇ ਵਾਲੇ ਇੰਗਲੈਂਡ ਵਾਲਿਆਂ ਦੀ ਉਹ ਸੇਵਾ ਚੱਲ ਰਹੀ ਆ, ਉਹਨਾਂ ਨੂੰ ਵੀ ਪਾਸ ਜਾਰੀ ਹੋਏ ਹੋਏ ਨੇ, ਕਿਉਂਕਿ ਉਹਨਾਂ ਨੇ ਵਾਰ ਵਾਰ ਆਉਣਾ ਜਾਣਾ
जो संगत दे विच लग के आउणगे तो फिर सेवा हो ही नहीं सकती जी, संगत नूं ही दिक्कत आउणी आ। इसलिए इसे तरह जिहड़ी दर्शनी ड्योढ़ी दे उपर पुरातन जिहड़ी मीनाकारी खराब हो रही सी उहदी सेवा बाबा प्रदीप सिंह कोल आ, उन्हां नूं पास जारी होए वे आ। उह पास जिन्हां कोल हुंदे आगे जिन्हां दी कार सेवा चल रही है अंदर ड्योढ़ी तों अंदर जिन्हां दी कार सेवा चलदी होवे केवल उन्हां नूं पास हुंदे ने, ਉਹ ਉਨਾ ਚਿਰ ਹੀ ਹੁੰਦੇ ਨੇ ਜਿੰਨਾ ਚਿਰ ਸੇਵਾ ਚੱਲ ਜਾਂਦੀ ਹੈ। ਜਿਸ ਦਿਨ ਸੇਵਾ ਸਮਾਪਤ ਹੋ ਗਈ ਵਾਪਸ ਵਾਪਸ ਲੱਗ ਜਾਂਦੇ, ਠੀਕ ਹੈ। ਉਹਨਾਂ ਨੂੰ ਪਾਸ ਮਿਸ ਯੂਜ ਵੀ ਨਹੀਂ ਕਰਨ ਦਿੱਤਾ ਜਾਂਦਾ। ਓਕੇ, ਇਹ ਵੀ ਸੇਵਾਦਾਰਾਂ ਨੂੰ ਹਦਾਇਤ ਹੁੰਦੀ ਹੈ ਕਿ ਜਦੋਂ ਉਹਨਾਂ ਨੇ ਸੇਵਾ ਦੇ ਵਿੱਚ ਜਾਣਾ ਹੈ ਜਾਂ ਸੇਵਾ ਪ੍ਰਥਾਏ ਕਿਸੇ ਤਰ੍ਹਾਂ ਅੰਦਰ ਜਾਣਾ ਉਦੋਂ ਹੀ ਜਾਣ, ਉਹ ਵਾਰ ਵਾਰ ਬਿਨਾਂ ਮਤਲਬ ਤੋਂ ਅੰਦਰ ਬਾਹਰ ਨਹੀਂ ਜਾ ਸਕਦੇ। ਇਹ ਸੰਗਤ ਦੇ ਵਿੱਚ ਗਲਤ ਪ੍ਰਚਾਰ ਆ ਜਾ ਰਿਹਾ, ਕੋਈ ਵੀ ਆਈ ਪੀ ਕਲਚਰ ਨਹੀਂ ਹੈ, ਸਾਰੇ ਇੱਕ ਸਮਾਨ ਆ, ਸਾਰਿਆਂ ਲਈ ਇੱਕੋ ਤਰ੍ਹਾਂ ਦਾ ਅਦਾਰਾ ਸਾਂਝਾਦਾਰ। ਸੋ ਸੰਗਤ ਜੀ, ਗਿਆਨੀ ਅਮਰਜੀਤ ਸਿੰਘ ਜੀ ਨੇ ਸਾਨੂੰ ਸਾਰਾ ਐਕਸਪਲੇਨ ਕੀਤਾ, ਸਾਰਾ ਦੱਸਿਆ ਵੀ ਕਿ ਕਿਸ ਤਰ੍ਹਾਂ ਜੋ ਵੀ ਇਹ ਮਸਲਾ ਬੇਬੁਨਿਆਦ ਮਸਲਾ ਕਿ ਚੁੱਕਿਆ ਜਾ ਰਿਹਾ। ਮੈਂ ਵੀ ਬੇਨਤੀ ਕਰ ਦੇਵਾਂ ਵੀ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਪਰ, ਸੋਸ਼ਲ ਮੀਡੀਆ ਨੂੰ ਕਿਸੇ ਵੇਲੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜਿਹੜਾ ਨਾ ਉਹ ਫੇਕ ਵਰਲਡ ਦੱਸਿਆ ਸੀਗਾ। ਇਹਦੇ ਉੱਪਰ ਸੰਗਤ ਜੀ ਮਸਲੇ ਉੱਠ ਜਾਂਦੇ ਨੇ, ਉਹ ਵਾਇਰਲ ਇਸ ਤਰ੍ਹਾਂ ਹੁੰਦੇ, ਹਰ ਇੱਕ ਨੂੰ ਵੇਖ ਕੇ ਲੱਗਦਾ ਕਿ ਸ਼ਾਇਦ ਇਹ ਚੀਜ਼ ਸੱਚੀ ਆ, ਪਰ ਬਾਅਦ ਵਿੱਚ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਰੋਧ ਵਿੱਚ ਜਿਹੜੇ ਲੋਕ ਪ੍ਰੋਪਾਗੈਂਡਾ ਕਰਦੇ ਨੇ ਉਹ ਇਹੋ ਜਿਹੇ ਮਸਲੇ ਛੇੜ ਦਿੰਦੇ ਨੇ, ਸੰਗਤ ਨੂੰ ਲੱਗਦਾ ਕਿ ਵਾਕਈ ਇਹ ਸੱਚ ਬੋਲ ਰਹੇ ਨੇ। ਉਸ ਤੋਂ ਬਾਅਦ ਜਦੋਂ ਸੰਸਥਾ ਵੱਲੋਂ ਉਹਦਾ ਜਵਾਬ ਦਿੱਤਾ ਜਾਂਦਾ ਹੈ ਸਬੂਤਾਂ ਦੇ ਤੱਥਾਂ ਦੇ ਸਮੇਤ, ਅਤੇ ਉਹ ਪਤਾ ਲੱਗਦਾ ਕਿ ਉਹ ਸਾਰੀ ਦੀ ਸਾਰੀ ਗੱਲ ਬੇਬੁਨਿਆਦ ਸੀ, ਬਿਲਕੁਲ ਝੂਠ ਸੀ। ਸੋ ਸੰਗਤ ਜੀ, ਬੇਨਤੀ ਇੱਕ ਇਹੋ ਹੀ ਆ ਕਿਉਂਕਿ ਜਿਨ੍ਹਾਂ ਕੋਲ ਸਾਡੀ ਗੱਲ ਬਾਅਦ ਵਿੱਚ ਪਹੁੰਚ ਜਾਂਦੀ ਹੈ ਕਿ ਵਾਕਈ ਇਹ ਗੱਲ ਬੇਬੁਨਿਆਦ ਸੀ, ਉਹ ਤਾਂ ਮੰਨ ਜਾਂਦੇ ਨੇ ਬੇਬੁਨਿਆਦ, ਪਰ ਕਈ ਸੋਸ਼ਲ ਮੀਡੀਆ ਕਰਕੇ ਜਿਨ੍ਹਾਂ ਨੇ ਪਹਿਲਾਂ ਉਹ ਇੱਕ ਝੂਠੀ ਖਬਰ ਸੁਣ ਲਈ ਹੁੰਦੀ ਹੈ, ਬਾਅਦ ਵਿੱਚ ਸੱਚੀ ਉਹਨਾਂ ਤੱਕ ਨਹੀਂ ਪਹੁੰਚਦੀ, ਅਤੇ ਉਹਨਾਂ ਦੇ ਮਨਾਂ ਦੇ ਵਿੱਚ ਇਹੋ ਗੱਲ ਬੈਠੀ ਰਹਿ ਜਾਂਦੀ ਹੈ ਕਿ ਕਿਤੇ ਵਾਕਿਆ ਹੀ ਇਹ ਜਿਹੜੀ ਆ ਪ੍ਰਬੰਧ ਦੀ ਕਿਤੇ ਨਾ ਕਿਤੇ ਕਮੀ ਆ। ਸੋ ਸੰਗਤ ਜੀ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ, ਬੇਨਤੀ ਇਹ ਵਾ ਕਿ ਜਿਵੇਂ ਸਿੰਘ ਸਾਹਿਬ ਜੀ ਨੇ ਆਪ ਸਭ ਨੂੰ ਬੇਨਤੀ ਕੀਤੀ ਕਿ ਆਪਾਂ ਇਹ ਗੁਰੂ ਘਰ ਇੱਥੋਂ ਲੋਕ ਅਰਦਾਸਾਂ ਕਰਨ ਆਉਂਦੇ ਨੇ, ਅਤੇ ਆਪਾਂ ਕਦੀ ਵੀ ਕਿਤੇ ਹੋਰ ਜਗ੍ਹਾ ਦੇ ਉੱਪਰ ਨਹੀਂ ਇਹੋ ਜਿਹੀ ਨੈਗੇਟਿਵਿਟੀ ਵੇਖੀ ਜਿਹੜੀ ਆਪਾਂ ਇੱਕਦਮ ਹੀ ਛੇੜ ਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰ ਦਿੰਦੇ ਹਾਂ। ਸੋ ਇਹ ਇਹਨਾਂ ਤੋਂ ਸਾਨੂੰ ਬਚਣਾ ਚਾਹੀਦਾ ਆ, ਅਤੇ ਜਦੋਂ ਵੀ ਕੋਈ ਸਾਨੂੰ ਇਹ ਸਾਡੇ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਆਵੇ ਕਿ ਕੁਛ ਗਲਤ ਹੋ ਰਿਹਾ, ਤਾਂ ਸਾਨੂੰ ਜਿਹੜਾ ਹੈ ਉਹ ਪ੍ਰਬੰਧਕਾਂ ਪਾਸੋਂ ਉਹਦੀ ਜਿਹੜੀ ਆ ਪੂਰੀ ਜਾਣਕਾਰੀ ਲੈ ਲੈਣੀ ਚਾਹੀਦੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਭਾਈ ਸਾਹਿਬ ਜੀ, ਧੰਨਵਾਦ ਆਪ ਜੀ ਦਾ, ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।